मारते मारते बेरहम प्यो ने अपनी 14 महीने दी ती मारती। उस खुद ही ले गया अस्पताल ते अस्पताल जाके कीता ड्रामा। दरअसल बेरहम प्यो नु अपनिया तीन धीआं तो दिक्कत सी। बस उसने इसे खुंदक दे विच अपनी 14 महीने दी ती नु अपने गुस्से का शिकार बना दिता। ते उस तो बाद जो बच्ची कतल हो गई तो उस नू लेके पहुंच गया अस्पताल। ज्यों ही डॉक्टर ने कहा कि वह तो मर चुकी है, उस तो बाद उतों फरार हो गया। फिलहाल पुलिस ने मुकदमा दर्ज कर लिया। की है पूरा मामला आओ तुहानू दिखाने आ दैनिक मेल पंजाबी टीवी लई रोपड़ तो जितेंद्र पाल। की मामला होया है? मतलब कुड़ी ने पहले न्याणे ने पहले कुड़ी ने तंग करता था जी। कुड़ी पहले रिपोर्ट भी कराई कई बार जी। हुण छोटी जी कुड़ी हुई जी 1.5 साल दी जी। ठीक है ना, पहले साढ़े को पहले लेने गए जी, लेकर जाता जी, फिर लेके आया जी, फिर कुटन लगे छोटी जी। कुड़ी ने कुटता कुटता कई बार समझाया जी, जब कहते नहीं कुटूंगा जी, अच्छ सवेरे कुटी कुड़ी बहुत उन्होंने पहले कुटी कई बार। हम कुटी मारते मारते कुड़ी मतलब गले बुरी निशान रुखे जी, कोई ढिड जी मारी मारी। सिकंदर नाम है उन्होंने, सिकंदर सिंह जी। ਟੱਕੀ ਛੱਡ ਕੇ ਅਤੇ 2 ਘੰਟੇ ਪਹਿਲੇ ਲੈ ਕੇ ਆਈ ਮਾਰ ਕੇ ਕੁੜੀ ਨੂੰ ਜੀ ਹੋਸਪਿਟਲ। ਕੀ ਦਿਖਾਈ ਜੀ, ਕਹਿ ਸਕਦੇ 2-3 ਘੰਟੇ ਉੱਠਣ ਸਾਨੂੰ ਪਤਾ ਲੱਗਿਆ। ਮੈਨੂੰ ਦੱਸਿਆ ਨੇ ਨਿਆਣਿਆਂ ਨੇ, ਇਹ ਤਿਆਰ ਹੋ ਕੇ ਖੜੇ ਤੇ ਜੀ ਨਿਆਣੇ। ਮੈਂ ਇਹਨਾਂ ਨੂੰ ਪੁੱਛਣ ਗਈ ਤੀ, ਇਹ ਕਹਿੰਦੇ ਵੀ ਲੱਡੂ ਬਿਮਾਰ ਆ, ਕੁੜੀ ਨੂੰ ਲੱਡੂ ਕਹਿੰਦੇ ਤੇ ਜੀ ਵੀ ਜਾਂ ਗੱਡੀ 'ਚ ਬੈਠਿਆ ਇਹ ਬਹੂ ਬਾਥਰੂਮ ਮੰਗਈ ਆ ਜਾਂ ਟੈਲੀਫੋਨ ਆ ਗਿਆ। ਜਦ ਇਹ ਗੱਡੀ 'ਚ ਬੈਠਾ ਮੁੰਡੇ ਨੇ ਤਾਕੀ ਲਾ ਲਈ, ਜਦ ਦੇਖਿਆ ਇਹ ਬਹੂ ਨੇ ਵੀ ਤਾਕੀ ਖੋਲ ਲਈ। ਉਹਦੇ ਬਾਅਦ ਜਾਂ ਇਹਨੂੰ ਪਤਾ ਲੱਗਿਆ ਮੁੰਡੇ ਨੇ ਆਪਣਾ ਸਿਰ ਭੰਨ ਲਿਆ ਉੱਥੇ ਗੱਡੀ 'ਚ ਬੈਠੇ ਨੇ ਵੀ ਲੱਡੂ ਮਾਰਤਾ ਮਾਰਤਾ ਉਹਨੇ ਸਿਕੰਦਰ ਨੇ। ਤਾਂ ਬਾਅਦ 'ਚ ਪਤਾ ਲੱਗਿਆ ਗੁਆਂਢੀ ਆਉਂਦੀ ਹੈ ਜੀ, ਚੱਲਦਾ ਨਹੀਂ ਤਾਂ 2 ਬੱਚੀਆਂ ਦੀਆਂ। ਕਾਰੋਬਾਰ ਕੀ ਕਰਦੇ ਆ? ਲੱਕੜੀ ਦੀ ਵਾੜ ਕਰਦਾ। ਉਹ ਨਹੀਂ ਕਰਾਈ, ਉਹਨੇ ਕਰਾਤੀ। ਕੀ ਮੰਗ ਕੀ ਕਰ ਚਾਹੀਦਾ ਜੀ? ਕਾਹ ਵੀ ਸਾਫ ਚਾਹੀਦਾ, ਮੇਰੀ ਮਾਂ ਉਹਦੀ ਮਾਂ ਨੂੰ ਵੀ ਮਾਰ ਸਕਦਾ ਆ ਬੱਚੀ ਨੂੰ। ਭਾਤੀ ਮੈਂ ਕਾਇਦ ਕਰਾਣੀ ਜੀ, ਮੈਂ ਨਹੀਂ ਕਰਦਾ। ਸਾਰਾ ਕੀ ਕਰਿਆ ਗਿਆ ਤੁਹਾਡੀ ਭੈਣ ਦੇ ਨਾਲ, ਕੀ ਹੋਇਆ ਸਾਰਾ ਮਾਮਲਾ? ਤੁਹਾਨੂੰ ਕੁੱਟਿਆ ਉਹਨਾਂ ਨੇ? ਡੈਡੀ ਨੇ ਸਾਲ ਹੋ ਗਏ ਜੀ ਵਿਆਹ ਨੂੰ। ਜਦ ਕੁੜੀ ਦਾ ਡਿਲੀਵਰੀ ਦਾ ਟਾਈਮ ਆਇਆ ਜੀ, ਜਦ ਪਹਿਲਾਂ ਬੜੀ ਬੇਟੀ ਹੋਈ ਆ, ਜਾਗੀ ਉਹਨੇ ਢਿੱਡ ਵਿੱਚ ਰੱਖਾਂ ਮਾਰੀਆਂ ਵੀ ਕੁੜੀ ਮਾਰਨੇ ਦੀ ਤਕਰਾਰ 'ਚ ਪਹੁੰਚਾਤੀ ਜੀ ਸਾਡੀ। ਅਸੀਂ ਆਪਣੀ ਕੁੜੀ ਲਿਆਂਦੀ, ਉਹਦੀ ਡਿਲੀਵਰੀ ਹੋਈ ਆ ਇੱਥੇ ਰੋਪੜ ਹੋਸਪਿਟਲ 'ਚ। ਠੀਕ ਹੈ, ਜਦ ਤੋਂ ਬਾਅਦ ਮਿੰਨਤਾਂ ਮੁੰਨਤਾਂ ਕਰਕੇ ਲੈ ਗਿਆ ਜੀ ਸਾਡੇ ਕੋਲ। ਅਤੇ ਜ਼ਿਆਦਾ ਦੂਆ ਕੇਸ ਹੋਇਆ, ਜ਼ਿਆਦਾ ਦੂਈ ਬੱਚੀਆਂ ਹੋਣ ਦਾ ਟਾਈਮ ਤਾਂ ਜੀ, ਜਦ ਵੀ ਉਹਨੇ ਆਈ ਕੁਛ ਕਰਿਆ ਨਾ ਹੋਸਪਿਟਲ ਸਾਰ ਲੈਂਦਾ ਨਾ ਕੁਛ, ਨਾ ਕੁੜੀ ਦੇ ਟੈਸਟ ਕਰਾਉਂਦਾ, ਕਹਿੰਦਾ ਮਰਦੀ ਜਿੱਥੇ ਮਰ ਜਾ ਸਾਡੀ ਕੁੜੀ ਨੂੰ ਕਹਿੰਦਾ। ਤਾਂ ਸਾਰਾ ਖਰਚਾ ਅਸੀਂ ਆਪ ਕਰਦੇ ਹਾਂ। ਚਲੋ ਇੱਥੇ ਇਹਨਾਂ ਨੇ 32 'ਚ ਰੈਫਰ ਕਰਤਾ, ਮੈਨੂੰ ਜ਼ਿਆਦਾ ਬੇਟੀਆਂ ਹੋਣ ਦਾ ਟਾਈਮ ਤਾਂ ਜੀ, 32 'ਚ ਮੈਂ ਫੋਨ ਕਰਿਆ, ਉਹਨੇ ਫੋਨ ਬੰਦ ਕਰ ਲਿਆ ਜੀ ਆਪਣਾ, ਮੁੜ ਕੇ ਨਾ ਉਹ ਆਇਆ ਨਾ ਗਿਆ। ਠੀਕ ਹੈ, ਉਸ ਤੋਂ ਬਾਅਦ ਕੁੜੀ ਨੂੰ ਮਾਰਦਾ ਰਹਿੰਦਾ, ਅਸੀਂ ਮਾੜਾ ਮੋਟਾ ਕਿਹਾ ਵੀ ਚਲੋ ਕੋਈ ਨਾ ਵਾਪਸ ਝਿੜਕ ਵੀ ਦਿੰਦਾ ਚਲੋ। ਪਰ ਅੱਜ ਉਹਨੇ ਹੱਦ ਹੀ ਲਾਤੀ ਜੀ, ਜਦੋਂ ਸਵੇਰੇ ਮੈਨੂੰ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ, ਕਹਿੰਦੇ ਐਂ ਕਰਕੇ ਐਂ ਕੁੜੀ ਨੇ ਗਰਦਨ ਛੁੱਟੀ ਹੋਈ ਆ ਵੀ ਉਹ ਹੋਸਪਿਟਲ ਲੈ ਕੇ ਆਇਆ ਵੀ ਤੁਸੀਂ ਹੋਸਪਿਟਲ 'ਚ ਜਾਓ। ਹੋਸਪਿਟਲ ਜਾਣੀ ਕਿ ਆਪ ਲਿਆ ਕੇ ਦਾਖਲ ਕਰਾ ਗਿਆ, ਉਹ ਦਾਖਲ ਕਰਾ ਕੇ ਫਿਰ ਆਪ ਭੱਜ ਲਿਆ। ਜਿਹੜਾ ਡਾਕਟਰਾਂ ਨੇ ਪੁੱਛਿਆ ਵੀ ਨਿਸ਼ਾਨ ਕਿੱਦਾਂ, ਪੇਟ ਦੇ ਬੱਚੇ ਦੇ ਮੂੰਹ 'ਤੇ ਗਲੇ 'ਤੇ ਨਿਸ਼ਾਨ ਕਿੱਦਾਂ ਹੈ ਵੀ ਕਿਸ ਤਰ੍ਹਾਂ ਹੋਈ ਹੈ, ਫਿਰ ਉਹ ਦੌੜ ਗਿਆ ਜੀ ਜਦ ਤੋਂ ਬਾਅਦ। ਹੁਣ ਸਾਡੀ ਇਹੀ ਮੰਗ ਹੈ ਵੀ ਉਸ ਬੰਦੇ ਨੂੰ ਜੇਲ੍ਹ ਹੋਣੀ ਚਾਹੀਦੀ ਜੀ, ਨਹੀਂ ਕੱਲ੍ਹ ਨੂੰ ਸਾਡੀ ਕੁੜੀ ਨਹੀਂ ਮਾਰ ਸਕਦੇ ਜੀ। ਹਾਂਜੀ, ਸਾਡੇ ਕੋਲ ਏਕਮ ਕਰਕੇ ਬੱਚਾ, ਏਕਮ 1 ਸਾਲ ਦੀ ਲੜਕੀ ਆਈ ਸੀਗੀ ਸਵੇਰੇ 9 ਵਜੇ ਦੇ ਕਰੀਬ, ਅਤੇ ਉਹਦਾ ਫਾਦਰ ਲੈ ਕੇ ਆਇਆ ਸੀਗਾ। ਬਾਅਦ 'ਚ ਪਤਾ ਲੱਗਾ ਕਿ ਉਹਦਾ ਫਾਦਰ ਹੈ, ਅਤੇ ਉਹ ਬਰੋਡ ਡੈਡ ਆਇਆ ਸੀ ਬੱਚਾ ਸਾਡੇ ਕੋਲ। ਬੀ ਪੀ ਪਲਸ ਅਨਰਿਕੋਰਡੇਬਲ ਸੀਗਾ, ਹਿਸਟਰੀ ਸਟਰੇਟ ਲਾਈਨ ਸੀਗੀ, ਅਤੇ ਪੁੱਛਣ 'ਤੇ ਪੁੱਛਿਆ ਜਦੋਂ, ਅਤੇ ਉਹ ਸਹੀ ਹਿਸਟਰੀ ਨਹੀਂ ਦਿੱਤੀ ਬੰਦੇ ਨੇ ਕਿ ਵੀ ਕਿਵੇਂ ਡੈਥ ਹੋਈ ਹੈ, ਕੀ ਹੋਇਆ ਬੱਚੇ ਨੂੰ। ਕਹਿੰਦਾ ਸੀ ਕਿ ਮੈਂ ਕਿ ਵੀ ਬੱਚੇ ਨੂੰ ਮੈਂ ਸੈਰ ਕਰਨ ਚਲਾ ਗਿਆ। ਬਾਅਦ 'ਚ ਜਦੋਂ ਮੈਂ ਉਹਨੂੰ ਪੁੱਛਿਆ, ਕਿਉਂਕਿ ਸੱਟ ਦੇ ਕੁਛ ਨਿਸ਼ਾਨ ਸੀਗੇ ਰਾਈਟ ਸਾਈਡ ਰਾਈਟ ਦੋਨਾਂ ਤਰਫ ਚੀਕ ਦੇ ਉੱਪਰ, ਅਤੇ ਫਿਰ ਪੁੱਛਿਆ ਕਿ ਮਤਲਬ ਚੋਟ ਲੱਗੀ ਹੈ ਜਾਂ ਕਿਵੇਂ, ਕੀ ਹੋਇਆ ਬੱਚੇ ਨੂੰ।
ਤਾਂ ਫਿਰ ਉਹਨਾਂ ਨੇ ਕਿਹਾ ਕਿ ਨਹੀਂ ਬੱਚਾ ਗਿਰ ਗਿਆ ਸੀਗਾ ਬੈੱਡ ਤੋਂ। ਮੈਂ ਕਿਹਾ ਫਿਰ ਤੁਸੀਂ ਦਿਖਾਇਆ ਨਹੀਂ ਬੱਚੇ ਨੂੰ ਕਿੰਨੇ ਕੁ ਵਜੇ ਗਿਰਿਆ, ਉਹਨੇ ਸਹੀ ਹਿਸਟਰੀ ਕੁਛ ਨਹੀਂ ਦਿੱਤੀ। ਅਤੇ ਉਸ ਤੋਂ ਬਾਅਦ 'ਚ ਜਦੋਂ ਪੂਰਾ ਦੇਖਿਆ ਤਾਂ ਉਹਦੇ ਨੈੱਕ 'ਤੇ ਵੀ ਨਿਸ਼ਾਨ ਸੀਗੇ ਬੱਚੇ ਦੇ, ਅਤੇ ਜਦੋਂ ਬਾਅਦ 'ਚ ਰਿਲੇਟਿਵ ਆਏ ਤਾਂ ਉਹਨਾਂ ਨੇ ਦੱਸਿਆ ਕਿ ਪਹਿਲੇ ਵੀ ਮਾਰਦਾ ਕੁੱਟਦਾ ਸੀਗੇ ਬੱਚੇ ਨੂੰ, ਉਹਨਾਂ ਨੇ ਫੋਟੋਆਂ ਵੀ ਦਿਖਾਈਆਂ ਸੀਗੀਆਂ। ਫਿਰ ਅਸੀਂ ਪਰਚੇ ਦੀ ਕਾਰਵਾਈ ਜਿਹੜੀ ਪੁਲਿਸ ਕਾਰਵਾਈ ਇਨਫੋਰਮੇਸ਼ਨ ਭੇਜਤੀ ਹੈ ਅਤੇ ਮੋਰਚੇ ਬੱਚੇ ਨੇ ਸ਼ਿਫਟ ਕਰਾਇਆ ਫੋਟੋਆਂ। ਬੱਚੀ ਦੇ ਕਤਲ ਵਾਲਾ ਮਾਮਲਾ ਕੀ ਮਾਮਲਾ ਜੀ? ਇਹ ਇੱਕ 14 ਮਹੀਨੇ ਦੀ ਬੱਚੀ ਹੈ ਜਿਹਦੇ ਪੇਰੈਂਟਸ ਸਵੇਰੇ 7 ਵਜੇ ਉਹਦੇ ਨਾਲ ਹੀ ਸੀਗੇ। ਜਦੋਂ ਉਹਦੀ ਮਦਰ ਬਾਥਰੂਮ ਗਈ ਅਤੇ ਉਹਦਾ ਜਿਹੜਾ ਫਾਦਰ ਹੈ ਉਹ ਉਹਦੇ ਗੋਦ 'ਚ ਸੀਗੀ ਬੱਚੀ, ਅਤੇ ਉਹਨੇ ਕੁੱਟਣਾ ਮਾਰਨਾ ਸ਼ੁਰੂ ਕਰਤਾ ਬੱਚੀ ਨੂੰ ਅਤੇ ਉਹਦੇ ਗਲ ਘੁੱਟ ਕੇ ਉਹਦੀ ਹੱਤਿਆ ਕਰਤੀ ਗਈ। ਅਤੇ ਪੁਲਿਸ ਨੂੰ ਕਿਵੇਂ ਪਤਾ ਲੱਗਿਆ ਜੀ, ਕਿਹਨੇ ਜਾਣਕਾਰੀ ਦਿੱਤੀ ਜੀ? ਇਸ ਵਾਰ ਸਵੇਰੇ ਸਾਡੇ ਕੋਲ ਇੱਕ ਹੋਸਪਿਟਲ ਤੋਂ ਰੁਕਾ ਆਇਆ ਸੀਗਾ ਜਿਸ ਤੋਂ ਸਾਨੂੰ ਪਤਾ ਲੱਗਿਆ ਕਿ ਇੱਦਾਂ ਕੁੜੀ ਦੀ ਗੱਲ। ਕੀ ਕਾਰਵਾਈ ਕੀਤੀ? ਉਸ ਸੰਬੰਧ 'ਚ ਅਸੀਂ FIR ਰਜਿਸਟਰ ਕਰ ਰਹੇ ਹਾਂ ਅਤੇ ਜਲਦ ਹੀ ਜਿਹੜਾ ਦੋਸ਼ੀ ਉਹਦਾ ਫਾਦਰ ਹੈ ਉਹਨੂੰ ਅਰੈਸਟ ਕਰਕੇ ਕਾਰਵਾਈ ਅਮਲ ਵਿੱਚ ਲੱਗ ਜਾਓ। ਕਾਰਨ ਪਤਾ ਲੱਗਿਆ ਮੈਮ ਕੁੱਟਣ ਮਾਰਨ ਦਾ? ਕੀ ਕੁੱਟਣ ਮਾਰਨ ਦਾ ਕਾਰਨ ਜਿਹੜਾ ਸਾਨੂੰ ਪਤਾ ਲੱਗਿਆ ਉਹ ਇਹ ਕਿ ਉਹਨੂੰ ਸਟਾਰਟਿੰਗ ਤੋਂ ਹੀ ਕੁੜੀਆਂ ਤੋਂ ਪ੍ਰੋਬਲਮ ਸੀਗੀ ਕਿਉਂਕਿ ਉਹਦੇ 3 ਕੁੜੀਆਂ ਪਹਿਲਾਂ ਹੀ ਸੀਗੀ। ਠੀਕ ਹੈ ਜੀ। ਅਤੇ ਹੁਣ ਅਗਲੀ